मैटरिटी बेनीफिट स्कीम जिसनों पर सुत्ता लाभ स्कीम कहा जाता है। प्रसिद्ध जे पंजाबी अखरां दे विच इसनों जनेपा स्कीम कहा जाता है। यह स्कीम जिन्हां दा लाभपात्री कार्ड बनिया वा उन्हां नूं मिलदी है। इसदे विच कुछ शर्तां ने, आओ चलो तुहानूं दस दिंदे आ। इस स्कीम दा लाभ स्त्री लाभपात्री दे नाल नाल पुरश लाभपात्री भी अपनी पत्नी दे बच्चे जन्म समय लाभ लै सकदे हन, पर शर्त यह आ भी दोहां दा लाभपात्री कार्ड होना चाहीदा है। दूजी शर्त स्त्री किरती नूं दो बच्चियां दे जन्म समय 21,000 रुपया प्रति बच्चे दे हिसाब नाल प्रभुसत्ता लाभ दित्ता जावेगा ते पुरश लाभपात्री नूं 5,000 प्रति बच्चे दे हिसाब नाल लाभ मिलेगा। 21,000 प्लस 5,000 26,000 रुपया बन जांदा वा जे दोवें जणे इह लाभ लैणगे। फिर तीजी शर्त इह आ, इह स्कीम दा लाभ लैण लई लाभपात्री स्त्री जां पुरश किरती दी बोर्ड दी मैंबरशिप बच्चे दे जन्म समय तों घट्टो घट 6 महीने होणे जरूरी हन। जिहड़ी ओह तुहाडी लाभपात्री कापी आ ओह 6 महीने पुरानी होनी चाहीदी आ। फिर लाभपात्री किरती अपनी अंशदान दी राशि लगातार जमा करा रहा होए उस नूं ही इह लाभ मिलेगा। अगली शर्त, लाभपात्री किरती नूं केवल पहले दो बच्चियां दे जन्म समय ही वित्तीय लाभ दिता जाएगा। जेकर लाभपात्री किरती नूं किसी होर संस्था जां विभाग वालों प्रभुसत्ता दा लाभ मिल रहा है तां वी लाभपात्री किरती बोर्ड दी इस स्कीम अधीन लाभ लै सकण दे हकदार हन। लाभपात्री किरती नूं इस स्कीम अधीन इह लाभ RSBY जां सेहत बीमा योजना स्कीम अधीन इनडोर इलाज लई मिलण वाला वाले लाभ तों इलावा होवेगा। मतलब जे तुसीं होर वी कितों लाभ लैंदे जे ओह वखरा होवेगा ते इस दा लाभ तुसीं वखरे तौर ते लै सकदे। अगली शर्त हैगी आ भी अर्जी बच्चे दे जन्म दी मिति तों 3 महीने दे अंदर अंदर किरती इंस्पैक्टर LEO राहीं नेड़े दे सुविधा केंद्र मतलब सेवा केंद्र राहीं बोर्ड दे पोर्टल ते ऑनलाइन भरी जाएगी, जिस नाल बच्चे दे जन्म ते सबूत वजों सर्टिफिकेट भी अपलोड कीता जाएगा। इह सन कुछ शर्तां। आओ तुहानूं फार्म भरन तों लै के लगण तक दी पूरी प्रक्रिया दसदे आं। चलो वीडियो शुरू करदे आं। दोस्तों आ फार्म आ, इसदा लिंक मैं तुहानूं डिस्क्रिप्शन दे विच दे दांगा, तुसीं उत्थों जा के ਇਸਨੂੰ ਡਾਊਨਲੋਡ ਕਰਕੇ ਪ੍ਰਿੰਟ ਕਢਾ ਲੈਣਾ ਵਾ। ਚਲੋ ਆਓ ਫਾਰਮ ਤੁਹਾਨੂੰ ਭਰਨਾ ਦੱਸ ਦਿੰਨੇ ਆ। ਸਬਸਕ੍ਰਾਈਬ ਕਰੋ ਸਾਡੇ YouTube ਚੈਨਲ ਨੂੰ ਤੇ ਬੈਲ ਆਈਕਨ ਨੂੰ ਦਬਾ ਕੇ ਆਲ ਨੋਟੀਫਿਕੇਸ਼ਨ ਤੇ ਕਲਿੱਕ ਕਰ ਲੈਣਾ ਹੈ ਤਾਂ ਕਿ ਜੋ ਵੀ ਜਾਣਕਾਰੀ ਵਾਲੀ ਵੀਡੀਓ ਇਸ ਚੈਨਲ ਤੇ ਪਾਈਏ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆ ਉੱਪਰ ਆ ਰਿਹਾ ਵਾ ਕੇਵਲ ਦਫ਼ਤਰੀ ਵਰਤੋਂ ਲਈ, ਇਸ ਨੂੰ ਤੁਸੀਂ ਛੱਡ ਦੇਣਾ ਵਾ। ਇੱਥੇ ਆ ਰਿਹਾ ਵਾ ਵੀ ਜਿਹੜੇ ਫੀਲਡ ਤੇ ਤਾਰਾ ਚਿੰਨ ਲਾਲ ਰੰਗ ਦਾ ਲੱਗਿਆ ਹੈ ਉਹ ਭਰਨੇ ਜ਼ਰੂਰੀ ਹਨ। ਇਹ ਤੁਹਾਡਾ ਤਾਰਾ ਚਿੰਨ ਕਾਲੇ ਰੰਗ ਦਾ ਵੀ ਹੋ ਸਕਦਾ ਹੈ। ਅਰਜੀ ਦਾ ਵੇਰਵਾ, ਅਰਜੀ ਦੇ ਵੇਰਵੇ ਵਿੱਚ ਸੇਵਾ ਦੀ ਅਦਾਇਗੀ ਦਾ ਤਰੀਕਾ, ਇੱਥੇ ਤੁਸੀਂ ਸੇਵਾ ਕੇਂਦਰ ਤੇ ਸਹੀ ਮਾਰ ਦੇਣੀ ਆ। ਅਰਜੀ ਕਾਰਵਾਈ ਦਫ਼ਤਰ, ਇਹ ਜਿਹੜਾ ਵੀ ਤੁਹਾਡੇ ਜਿੱਥੇ ਵੀ ਸੇਵਾ ਕੇਂਦਰ ਪੈਂਦਾ ਵਾ ਜਾਂ ਤਹਿਸੀਲਾਂ ਪੈਂਦੀਆਂ ਉਹ ਇੱਥੇ ਦਫ਼ਤਰ ਆਵੇਗਾ, ਜਿਵੇਂ ਸਾਡਾ ਬਟਾਲੇ ਪੈਂਦਾ ਅਸੀਂ ਬਟਾਲਾ ਭਰ ਦਾਂਗੇ। ਫਿਰ ਸੇਵਾ ਦਾ ਵੇਰਵਾ, ਸੇਵਾ ਦੇ ਵੇਰਵੇ ਦੇ ਵਿੱਚ ਇੱਥੇ ਤੁਹਾਡਾ ਰਜਿਸਟ੍ਰੇਸ਼ਨ ਨੰਬਰ ਆਵੇਗਾ ਜਿਹੜਾ ਕਾਪੀ ਤੇ ਹੈਗਾ ਲਾਭਪਾਤਰੀ ਕਾਪੀ ਦਾ। ਫਿਰ ਇੱਥੇ ਤੁਹਾਡਾ ਬਿਨੈਕਾਰ ਦਾ ਨਾਮ ਆਵੇਗਾ ਜਿਹੜਾ ਵੀ ਇਹ ਲਾਭ ਲੈਣਾ ਚਾਹੁੰਦਾ ਵਾ, ਜੇ ਇਸਤਰੀ ਲੈਣਾ ਚਾਹੁੰਦੀ ਆ ਤਾਂ ਉਸਦਾ ਆਵੇਗਾ, ਜੇ ਪੁਰਸ਼ ਲੈਣਾ ਚਾਹੁੰਦਾ ਵਾ ਤਾਂ ਉਸਦਾ ਆਵੇਗਾ। ਪਰ ਸ਼ਰਤ ਇਹ ਆ ਵੀ ਦੋਵਾਂ ਦੀ ਲਾਭਪਾਤਰੀ ਕਾਪੀ ਹੋਣੀ ਚਾਹੀਦੀ ਹੈ ਤੇ ਦੋਵੇਂ ਹੀ ਲਾਭ ਲੈ ਸਕਦੇ ਹਨ ਪਤੀ ਪਤਨੀ। ਇੱਥੇ ਫਿਰ ਉਹਦੇ ਪਿਤਾ ਦਾ ਜਾਂ ਘਰ ਵਾਲੇ ਦਾ ਨਾਮ ਭਰ ਦੇਣਾ ਵਾ, ਇੱਥੇ ਆਪਣਾ ਪੂਰਾ ਪਤਾ ਭਰਨਾ ਵਾ। ਫਿਰ ਇੱਥੇ ਯੋਗਦਾਨ ਦੱਸਣਾ ਵਾ, ਮਤਲਬ ਕਿ ਤੁਸੀਂ ਅਸਦਾਨ ਰਾਸ਼ੀ ਕਿੰਨੀ ਜਮ੍ਹਾਂ ਕਰਾਈ ਆ ਉਹ ਲਿਖ ਦੇਣੀ ਆ, ਉਹ ਤੁਹਾਡੀ ਕਾਪੀ ਦੇ ਉੱਤੇ ਲਿਖੀ ਹੋਏਗੀ ਤੇ ਨਾਲ ਲਿਖ ਦੇਣਾ ਵਾ ਵੀ ਤੁਹਾਡੀ ਕਾਪੀ ਕਿੰਨੇ ਚਿਰ ਦੀ ਵੈਲਿਡ ਆ, ਮਤਲਬ ਕਿ ਤੁਹਾਡੀ ਕਾਪੀ ਦੀ ਮਿਆਦ ਕਿੰਨੇ ਚਿਰ ਤੱਕ ਵਾ। ਫਿਰ ਕੰਮ ਦੀ ਕਿਸਮ ਲਿਖਣੀ ਆ, ਕੰਮ ਦੀ ਕਿਸਮ ਵੀ ਤੁਹਾਡੀ ਕਾਪੀ ਦੇ ਲਿਖੀ ਹੋਵੇਗੀ, ਜੋ ਵੀ ਤੁਸੀਂ ਕੰਮ ਕਰਦੇ ਜੋ ਉਹ ਇੱਥੇ ਆਵੇਗੀ। ਹੁਣ ਆਮ ਜਾਣਕਾਰੀ, ਆਮ ਜਾਣਕਾਰੀ ਦੇ ਵਿੱਚ ਤੁਸੀਂ ਇੱਥੇ ਬੱਚੇ ਦੀ ਉਮਰ ਭਰਨੀ ਆ। ਫਿਰ ਦੂਜੇ ਨੰਬਰ ਤੇ ਦੱਸਣਾ ਵਾ ਕਿ ਇਹ ਤੁਹਾਡਾ ਪਹਿਲਾ ਬੱਚਾ ਵਾ ਜਾਂ ਦੂਜਾ, ਜੇ ਪਹਿਲਾ ਵਾ ਤੇ ਫਸਟ ਦੇ ਉੱਤੇ ਟਿਕ ਮਾਰ ਦੇਣੀ ਆ, ਜੇ ਦੂਜਾ ਵਾ ਤੇ ਸੈਕੰਡ ਦੇ ਉੱਤੇ ਟਿਕ ਮਾਰ ਦੇਣੀ ਆ। ਫਿਰ ਇੱਥੇ ਬੱਚੇ ਦਾ ਜਨਮ ਸਥਾਨ ਦੱਸਣਾ ਵਾ ਵੀ ਉਹਦਾ ਜਨਮ ਕਿੱਥੇ ਹੋਇਆ ਸੀ। ਫਿਰ ਇੱਥੇ ਤੁਸੀਂ ਆਮਦਨ ਭਰਨੀ ਆ ਵੀ ਤੁਹਾਨੂੰ ਕਿੰਨੀ ਆਮਦਨ ਚਾਹੀਦੀ ਆ। ਇੱਥੇ ਤੁਸੀਂ ਜੇ ਤੇ ਇਸਤਰੀ ਭਰ ਰਹੇ ਜੇ ਫਿਰ 21,000 ਰੁਪਇਆ ਆਊਗਾ, ਜੇ ਪੁਰਸ਼ ਭਰ ਰਹੇ ਜੇ ਤੇ ਫਿਰ 5,000 ਰੁਪਇਆ ਆਊਗਾ। ਮੈਂ ਇੱਕ ਵਾਰੀ ਫੇਰ ਕਹਿ ਦੇਣਾ ਚਾਹੁੰਦਾ ਵੀ ਇਹ ਤੁਸੀਂ ਦੋਵੇਂ ਭਰ ਸਕਦੇ ਜੀ। ਫਿਰ ਆ ਗਿਆ ਬੈਂਕ ਦਾ ਵੇਰਵਾ, ਬੈਂਕ ਦੇ ਵੇਰਵੇ ਵਿੱਚ ਬੈਂਕ ਦਾ ਨਾਮ ਆਵੇਗਾ, ਬ੍ਰਾਂਚ ਦਾ ਨਾਮ ਆਵੇਗਾ, ਖਾਤਾ ਨੰਬਰ ਆਵੇਗਾ, IFC ਕੋਡ ਨੰਬਰ ਆਵੇਗਾ, ਇਹ ਸਾਰਾ ਕੁਝ ਤੁਹਾਨੂੰ ਬੈਂਕ ਦੀ ਕਾਪੀ ਤੋਂ ਮਿਲ ਜਾਵੇਗਾ। ਫਿਰ ਇੱਥੇ ਤੁਸੀਂ ਸਾਈਨ ਕਰਨੇ ਆ। ਫਿਰ ਅੱਗੇ ਆ ਗਿਆ ਫਾਰਮ ਨੰਬਰ ਦੂਜਾ, ਫਾਰਮ ਨੰਬਰ ਦੂਜੇ ਦੇ ਵਿੱਚ ਆ ਘੋਸ਼ਣਾ ਵਾ, ਇਹਨੂੰ ਤੁਸੀਂ ਪੰਜਾਬੀ ਦੇ ਵਿੱਚ ਪੜ੍ਹ ਲੈਣਾ ਵਾ ਤੇ ਇੱਥੇ ਤੁਸੀਂ ਆਪਣੇ ਸਾਈਨ ਕਰ ਦੇਣੇ ਆ। ਫਿਰ ਆ ਗਿਆ ਫਾਰਮ ਨੰਬਰ ਤੀਜਾ, ਤੀਜਾ ਫਾਰਮ ਨੰਬਰ ਛੱਡ ਦੇਣਾ ਵਾ, ਇਹਨੂੰ ਭਰਨ ਦੀ ਲੋੜ ਨਹੀਂ ਕਿਉਂਕਿ ਫੀਡਬੈਕ ਆ, ਇਹ ਭਰਨਾ ਜ਼ਰੂਰੀ ਨਹੀਂ ਆ। ਹੁਣ ਕਰ ਲੈਂਦੇ ਆ ਦਸਤਾਵੇਜ਼ ਦੀ ਗੱਲ। ਦਸਤਾਵੇਜ਼ ਵਿੱਚ ਇੱਕ ਤੁਹਾਡੇ ਲਾਭਪਾਤਰੀ
ਲਾਟਰੀ ਕਾਰਡ ਦੀ ਫੋਟੋਕਾਪੀ ਲੱਗੇਗੀ ਤੇ ਇੱਕ ਬੱਚੇ ਦਾ ਜਨਮ ਸਰਟੀਫਿਕੇਟ ਲੱਗੇਗਾ ਤੇ ਇੱਕ ਤੁਹਾਨੂੰ ਸਰਪੰਚ ਦੇ ਵੱਲੋਂ ਲਿਖਾਉਣਾ ਪਵੇਗਾ ਕਿ ਕੋੜੇ ਕਾਗਜ਼ ਦੇ ਉੱਤੇ ਵੀ ਹਾਂ ਇਹ ਸਾਡੇ ਪਿੰਡ ਦੇ ਵਸਨੀਕ ਆ ਇਹਨਾਂ ਦੇ ਘਰ ਬੱਚਾ ਹੋਇਆ ਵਾ ਇੰਨੇ ਚਿਰ ਹੋ ਗਏ ਆ ਬੱਚੇ ਹੋਏ ਨੂੰ ਤੇ ਇਹ ਗਰੀਬ ਆ ਘਰੋਂ ਮਤਲਬ ਕਿ ਲੇਬਰ ਕਰਦੇ ਆ ਇਹ ਸਾਰਾ ਕੁਛ ਤੁਸੀਂ ਤੁਹਾਨੂੰ ਲਿਖਾ ਕੇ ਕੋੜੇ ਕਾਗਜ਼ ਤੇ ਉਹਦੀ ਸਾਈਨ ਤੇ ਮੋੜ ਲਵਾਉਣੀ ਪਵੇਗੀ ਫਿਰ ਤੁਹਾਨੂੰ ਇੱਕ ਬੈਂਕ ਦੀ ਕਾਪੀ ਲਾਉਣੀ ਪਵੇਗੀ ਇੱਕ ਤੁਹਾਨੂੰ ਆਧਾਰ ਕਾਰਡ ਲਾਉਣਾ ਪਵੇਗਾ ਜਿਹੜਾ ਵੀ ਅਰਜੀ ਦੇ ਰਿਹਾ ਵਾ ਉਹਦਾ ਜੇ ਬੱਚੇ ਦਾ ਬਣਿਆ ਵਾ ਤਾਂ ਬੱਚੇ ਦਾ ਵੀ ਲਾ ਸਕਦੇ ਜੀ ਤੇ ਇਹ ਜਿਹੜੇ ਸਾਰੇ ਦਸਤਾਵੇਜ਼ ਆ ਬਸ ਇੰਨੇ ਕੁ ਦਸਤਾਵੇਜ਼ ਲੱਗਣਗੇ ਇਹਨਾਂ ਸਾਰਿਆਂ ਦਸਤਾਵੇਜ਼ਾਂ ਦੇ ਉੱਤੇ ਤੁਸੀਂ ਆਪਣੇ ਸਾਈਨ ਕਰ ਦੇਣੇ ਆ ਮਤਲਬ ਕਿ ਸੈਲਫ ਟੈਸਟ ਕਰ ਦੇਣਾ ਆ ਤਾਂ ਫਿਰ ਜਦੋਂ ਤੁਸੀਂ ਸਾਰਾ ਕੁਝ ਕੰਪਲੀਟ ਕਰ ਲੋਗੇ ਤਾਂ ਇਸ ਨੂੰ ਆਪਣੇ ਨਜ਼ਦੀਕੀ ਦੇ ਸੇਵਾ ਕੇਂਦਰ ਦੇ ਵਿੱਚ ਜਾ ਕੇ ਜਮ੍ਹਾਂ ਕਰਾ ਦੇਣਾ ਵਾ ਜਦੋਂ ਤੁਸੀਂ ਸੇਵਾ ਕੇਂਦਰ ਦੇ ਵਿੱਚ ਜਮ੍ਹਾਂ ਕਰਾ ਦੋਗੇ ਤਾਂ ਜਿਹੜੀ ਅਰਜੀ ਆ ਇਹ ਸਬ ਡਿਵੀਜ਼ਨ ਪੱਧਰ ਤੇ ਬਣੀ ਕਮੇਟੀ ਦੀ ਪੜਚੋਲ ਦੇ ਵਿੱਚ ਆਵੇਗੀ ਤੇ ਉਹ ਡਿਪਟੀ ਕਮਿਸ਼ਨਰ ਦੀ ਮਨਜ਼ੂਰੀ ਲੈ ਕੇ ਸੰਬੰਧਿਤ ਹਲਕੇ ਦੇ ਸਹਾਇਕ ਕਿਰਤ ਕਮਿਸ਼ਨਰ ਜਾਂ ਕਿਰਤ ਤੇ ਸਲਾਹ ਅਫਸਰ ਬੋਰਡ ਦਫ਼ਤਰ ਤੋਂ ਪੈਸਿਆਂ ਦੀ ਮੰਗ ਕਰਕੇ ਤੁਹਾਡੇ ਖਾਤੇ ਦੇ ਵਿੱਚ ਰਕਮ ਪਾ ਦੇਣਗੇ ਖਾਤੇ ਦੀ ਗੱਲ ਕਰ ਲੈਂਦੇ ਵੀ ਤੁਹਾਡਾ ਖਾਤਾ ਚੱਲਦਾ ਹੋਣਾ ਚਾਹੀਦਾ ਮਤਲਬ ਕਿ ਲੈਣ ਦੇਣ ਉਹਦੇ ਤੇ ਹੋਇਆ ਹੋਣਾ ਚਾਹੀਦਾ ਵਾ ਇਹ ਨਾ ਹੋਵੇ ਵੀ ਉਹ ਖਾਤੇ 'ਚ ਪੈਸੇ ਪਾਉਣ ਤੇ ਤੁਹਾਡਾ ਖਾਤਾ ਬੰਦ ਹੋਵੇ ਫਿਰ ਤੁਸੀਂ 10 ਜਾਂ 15 ਦਿਨਾਂ ਬਾਅਦ ਸੇਵਾ ਕੇਂਦਰ ਦੇ ਵਿੱਚ ਜਾ ਕੇ ਪਤਾ ਕਰ ਲੈਣਾ ਵਾ ਕਿ ਸਾਡੀ ਅਰਜੀ ਮਨਜ਼ੂਰ ਹੋ ਗਈ ਆ ਕਿ ਨਹੀਂ ਹੋਈ ਜੇ ਹੋ ਗਈ ਆ ਠੀਕ ਆ ਤੁਹਾਡੇ ਖਾਤੇ 'ਚ ਪੈਸੇ ਆ ਜਾਣਗੇ ਜੇ ਨਹੀਂ ਹੋਈ ਤਾਂ ਕਿਉਂ ਨਹੀਂ ਹੋਈ ਉਸ ਦਾ ਕਾਰਨ ਪੁੱਛ ਲੈਣਾ ਵਾ ਤੇ ਉਸ ਨੂੰ ਦੁਬਾਰਾ ਵੀ ਭਰ ਸਕਦੇ ਜੀ ਪਰ ਯਾਦ ਰਹੇ ਇਹ ਲਾਭ ਤੁਹਾਨੂੰ ਬੱਚੇ ਦੇ ਜਨਮ ਤੋਂ 3 ਮਹੀਨੇ ਦੇ ਅੰਦਰ ਅੰਦਰ ਮਿਲੇਗਾ ਤੋ ਦੋਸਤੋ ਇਸ ਤਰ੍ਹਾਂ ਤੁਸੀਂ ਜਨੇਪਾ ਸਕੀਮ ਦਾ ਲਾਭ ਲੈ ਸਕਦੇ ਜੇ ਮੈਂ ਆਸ ਕਰਦਾ ਹਾਂ ਕਿ ਤੁਹਾਨੂੰ ਸਾਰਾ ਕੁਝ ਸਮਝ ਲੱਗ ਗਿਆ ਹੋਵੇਗਾ ਜੇ ਫਿਰ ਵੀ ਸਮਝ ਨਹੀਂ ਲੱਗਾ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਜੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤਾਂ ਕਿ ਹੋਰਾਂ ਨੂੰ ਇਹ ਜਾਣਕਾਰੀ ਪਤਾ ਲੱਗ ਸਕੇ ਧੰਨਵਾਦ।